ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਨੇ ਜੀ ਬਣਾਉਣੀ ਆ ਫਰਾਕ। ਬਹੁਤ ਸਾਰਿਆਂ ਦਾ ਮੈਸੇਜ ਆਇਆ ਹੋਇਆ ਸੀ ਵੀ ਬੱਚਿਆਂ ਦੀ ਫਰਾਕ ਬਣਾਉਣੀ ਦੱਸੋ। ਅੱਜ ਆਪਾਂ ਦੱਸਾਂਗੇ ਫਰਾਕ ਬਣਾਉਣੀ। ਇਹ 3 ਜਾਂ 4 ਸਾਲ ਦੇ ਬੱਚੇ ਦੀ ਬਣਾਵਾਂਗੇ ਆਪਾਂ। ਬਾਕੀ ਤੁਸੀਂ ਨਾਪ ਲੈ ਕੇ ਜਿਵੇਂ ਮੈਂ ਦੱਸੂਗੀ ਜਿੱਡਾ ਵੀ ਬੱਚਾ ਤੁਸੀਂ ਉਹਦੇ ਹਿਸਾਬ ਨਾਲ ਨਾਪ ਲੈ ਕੇ ਉਹਦੀ ਫਰੋਕ ਬਣਾ ਸਕਦੇ ਹੋ। ਘੇਰਾ ਜਿੱਡਾ ਮਰਜ਼ੀ ਕਰ ਲਓ, ਜਿੰਨਾ ਵੱਡਾ ਕਰੋਗੇ ਉਨੇ ਹੀ ਜ਼ਿਆਦਾ ਵਲ ਪੈਂਦੇ ਨੇ, ਵਧੀਆ ਲੱਗਦੀ ਆ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਦੇ 2 ਪਾਰਟ ਕਰ ਲੈਂਦੇ ਆ। ਇੱਕ ਘੱਗਰੀ ਲਈ ਤੇ ਇੱਕ ਆਪਾਂ ਨੇ ਜਿਹੜੀ ਉੱਪਰ ਵਾਲੀ ਬਾਡੀ ਬਣਾਉਣੀ ਆ। ਤੁਸੀਂ ਸੋਚਦੇ ਹੋਵੋਗੇ ਵੀ ਇਹ ਫਰਾਕ ਕਿਹਨੂੰ ਦੇਣੀ ਆ। ਮੈਂ ਕਿਹਾ ਮੈਨੂੰ ਪਹਿਲਾਂ ਪੁੱਛ ਕੇ ਹਟੀ ਆ ਵੀ ਮੰਮੀ ਇਹ ਫਰਾਕ ਕਿਹਦੇ ਲਈ ਬਣਾਉਣੇ ਆ। ਸਾਡੇ ਜਿਹੜੀ ਕੰਮ ਕਰਦੀ ਆ ਉਹਨਾਂ ਦੇ ਬੇਟੀ ਹੈਗੀ ਆ, ਅਸੀਂ ਉਹਨਾਂ ਲਈ ਬਣਾ ਕੇ ਦੇਵਾਂਗੇ ਇਹ ਫਰਾਕ। ਮੰਮੀ ਜੀ ਇਹ ਕਿੰਨਾ ਕੱਪੜਾ ਲਿਆਗਾ? ਇਹ ਮੈਂ ਇੱਕ 1.25 ਮੀਟਰ ਦਾ ਪੀਸ ਆ ਬਸ ਇੱਕ। ਹਾਂਜੀ, ਉਹਦੇ ਹਿਸਾਬ ਨਾਲ ਆਪਾਂ ਨੇ ਇਹਨੂੰ ਮਿਣ ਕੇ ਬਣਾ ਲੈਣਾ। ਉਹਦੇ ਹਿਸਾਬ ਨਾਲ ਇਹਦੀ ਘੱਗਰੀ ਮਿਲਣੀ ਆ, ਉਹਦੇ ਹਿਸਾਬ ਨਾਲ ਇਹਦੀ ਬਾਡੀ ਮਿਲ ਲੈਣੀ ਆਪਾਂ ਜੀ। ਆਪਾਂ ਇੱਕ ਹੀ ਕਲਰ ਦੀ ਬਣਾਉਣੀ ਆ ਇਹ ਇੱਕੋ ਕਲਰ ਦੀ ਬਣੂਗੀ, ਪਰ ਇਹਦੇ ਉੱਤੇ ਆਪਾਂ ਡਿਜ਼ਾਈਨਿੰਗ ਦਵਾਂਗੇ। ਆਹ ਜਿਹੜਾ ਕਲਰ ਹੈ ਇਹਦੇ ਵਿੱਚ ਨਾ ਗ੍ਰੀਨ ਜਿਹਾ, ਇਹਦੀ ਡਿਜ਼ਾਈਨਿੰਗ ਦਵਾਂਗੇ ਇਹਦੇ ਉੱਤੇ, ਫਿਰ ਉਹ ਸੋਹਣੀ ਲੱਗੂਗੀ। ਲਓ ਜੀ, ਹੁਣ ਆਪਾਂ ਇਹਦੀ ਕਰਦੇ ਆ ਕਟਿੰਗ। ਇਹ ਕੱਪੜਾ ਜੀ ਡਬਲ ਆ ਮੇਰੇ ਕੋਲ ਘੱਗਰੀ ਦਾ, ਕਿਉਂਕਿ ਦੋਨੇ ਪਾਰਟ ਇਕੱਠੇ ਹੀ ਬਣ ਜਾਣਗੇ। ਇਹ ਮੈਂ ਲਈ ਆ ਇੱਧਰ ਨੂੰ 28 ਇੰਚ ਤੇ ਉੱਪਰ ਨੂੰ ਲਈ ਆ 15 ਇੰਚ। ਤੁਸੀਂ ਇਹਨੂੰ ਜਿੱਡੀ ਵੱਡੀ ਮਰਜ਼ੀ ਕਰ ਲਓ, ਜਿੱਡੀ ਛੋਟੀ ਮਰਜ਼ੀ ਕਰ ਲਓ। ਉੱਚੀ ਫਰੋਕ ਪਾਉਣੀ ਆ ਤਾਂ ਘੱਗਰੀ ਛੋਟੀ ਲਾ ਲਓ, ਤੁਸੀਂ ਜ਼ਿਆਦਾ ਨੀਵੀਂ ਪਾਉਣੀ ਆ ਤਾਂ ਵੱਡੀ ਕਰ ਲਓ। ਉਸੇ ਹਿਸਾਬ ਨਾਲ ਤੁਸੀਂ ਆਪਣੀ ਜਿਹੜੀ ਉੱਪਰ ਵਾਲੀ ਬਾਡੀ ਬਣਾਉਣੀ ਆ ਆਪਾਂ ਨੇ ਉਹਨੂੰ ਘਟਾ ਵਧਾ ਸਕਦੇ ਹੋ। ਇਹ ਡਬਲ ਆ, 2 ਪਾਰਟ ਬਣਾਉਣੇ ਨੇ ਆਪਾਂ ਨੇ, ਇੱਕ ਅੱਗੇ ਵਾਲਾ ਇੱਕ ਪਿੱਛੇ ਵਾਲਾ। ਇਹਨੂੰ ਵੀ ਵਿਚਾਲਿਓਂ ਕਟਿੰਗ ਕਰ ਦੇਣੀ ਆਪਾਂ ਨੇ। ਇਹ ਬਸ ਇੱਥੋਂ ਵਲ ਪੈ ਕੇ ਵੀ ਲੱਗ ਜਾਂਦੀ ਉਹਦੇ ਨਾਲ। ਐਵੇਂ ਤੁਸੀਂ ਜਿਵੇਂ ਦੇ ਮਰਜ਼ੀ ਵਲ ਪਾ ਲਓ, ਧਾਗੇ ਨਾਲ ਪਾ ਲਓ, ਜਿਹਦੇ ਨਾਲ ਮਰਜ਼ੀ ਪਾ ਲਓ, ਐਵੇਂ ਫਰਾਕ ਬਣ ਜਾਣੀ ਹੈ। ਵੱਡੇ ਵਾਲ ਵੀ ਪਾ ਸਕਦੇ ਹਾਂ, ਉਹ ਵੀ ਸੋਹਣੇ ਲੱਗਦੇ ਨੇ ਬਹੁਤ। ਉਹ ਸੀਗੀ ਆਪਣੀ 28 ਇੰਚ। ਇਹ ਤਕਰੀਬਨ ਆਪਾਂ ਲਵਾਂਗੇ 14 ਇੰਚ, ਕਿਉਂ 13 ਇੰਚ ਰਹਿ ਜਾਂਦੀ ਹੈ। ਬੱਚੇ ਦੇ ਹਿਸਾਬ ਨਾਲ ਹੀ ਇਹ ਬਣਾਉਣੀ ਆ, ਕਿਉਂਕਿ ਜਿੰਨਾ ਕੁ ਆਪਣੇ ਕੋਲ ਉਹ ਸੀਗਾ ਉਹਦੇ ਹਿਸਾਬ ਨਾਲ ਹੀ ਆਪਾਂ ਨੇ ਬਣਾ ਲੈਣੀ ਆ। ਮੈਨੂੰ ਪਹਿਲਾਂ ਐਵੇਂ ਲੱਗਿਆ ਸੀ ਜੀ ਤੁਸੀਂ ਉੱਪਰਲਾ ਕੱਪੜਾ ਜ਼ਿਆਦਾ ਲੈ ਲਿਆ, ਮੈਂ ਕਿਹਾ ਥੱਲੇ ਤਾਂ ਘੱਟ ਲਿਆਗਾ, ਫਿਰ ਉਹ ਵਾਲ ਕਿਵੇਂ ਪੈਣਗੇ? ਵਾਲ ਉਹ ਘੱਗਰੀ ਆ। ਮੈਨੂੰ ਪਤਾ ਲੱਗਿਆ ਵੀ ਇੱਧਰੋਂ ਤੁਸੀਂ ਕੱਟਣਾ। ਹਾਂ, ਇੱਧਰੋਂ ਕੱਟਿਆ ਜਾਣਾ ਹੈ। ਇਹ ਆਪਣੇ ਕੋਲ ਦੇਖੋ ਡਬਲ ਆ, ਇੱਦਾਂ ਕੀਤਾ ਹੋਇਆ, ਫੁੱਲ ਜਾਂਦੇ ਨੇ ਇਹਦੇ ਉੱਪਰ ਨੂੰ। ਤੇ ਇਹਨੂੰ ਐਵੇਂ 4 ਤਹਾਂ ਬਣਾ ਲੈਣੀਆਂ ਨੇ ਇਹਦੀਆਂ ਆਪਾਂ ਨੇ। ਇਹ ਬੱਚੇ ਦਾ ਤੀਰਾ ਛੋਟਾ ਹੁੰਦਾ, ਆਪਾਂ ਨੇ 4.5 ਇੰਚ ਤੀਰਾ ਲੈਣਾ ਫਰੋਕ ਦਾ। ਜਿਹੜਾ ਆਪਾਂ ਨੇ ਇੱਧਰ ਨੂੰ ਮੋਢਾ ਲੈਣਾ ਇਹ ਤੁਸੀਂ 5 ਇੰਚ ਲੈ ਲਓ, 4.5 ਲੈ ਲਓ। ਬੱਚੇ ਦੇ ਹਿਸਾਬ ਨਾਲ, ਕਿਸੇ ਬੱਚੇ ਦੀ ਬਾਂਹ ਮੋਟੀ ਆ, ਕਿਸੇ ਦੀ ਪਤਲੀ ਹੁੰਦੀ ਆ। ਤੇ ਇੱਥੋਂ ਬਸ ਥੋੜ੍ਹੀ ਜਿਹੀ ਆਪਾਂ ਨੇ ਕਾਟ ਪਾ ਦੇਣੀ ਐਵੇਂ, ਜਿੰਨੀ ਇੱਥੋਂ ਫਿਟਿੰਗ ਹੁੰਦੀ ਆ ਉਨੀ ਕੁ ਲੈ ਕੇ। 6.5 ਹੀ ਰੱਖਾਂਗੇ ਫਿਟਿੰਗ ਆਪਾਂ, ਪਰ 7 ਰੱਖ ਲੈਂਦੇ ਆ ਉੱਪਰੋਂ, ਹੈ ਨਾ। 14 ਰਹਿ ਜੂ, 13.5 ਰਹਿ ਜੂਗੀ ਫਿਰ, ਹੈ ਨਾ। ਤੇ ਇਸ ਸਾਈਡ 'ਤੇ ਆਪਾਂ ਨੇ ਬਣਾਉਣਾ ਗਲਾ। ਗਲਾ ਬਸ 2 ਇੰਚ ਹੀ ਲੈਣਾ, ਕਿਉਂਕਿ ਬੱਚਾ ਹੁੰਦਾ ਫਿਰ ਆਲੇ ਦੁਆਲੇ ਡਿੱਗਦਾ ਰਹਿੰਦਾ ਉਹਦੇ। ਨੀਚੇ ਨੂੰ ਲੈ ਲਓ 3 ਇੰਚ। ਇਹਨੂੰ ਵੀ ਇੱਥੋਂ ਗੋਲ ਕਰ ਦੇਣਾ ਆਪਾਂ ਨੇ। ਜਿਹੜੀ ਆਪਾਂ ਨੇ ਆਹ ਇੱਥੋਂ ਲਈ ਆ, ਇੱਥੋਂ ਥੋੜ੍ਹੀ ਆਪਾਂ ਨੇ 1/2 ਇੰਚ ਦੀ ਟੇਢੀ ਕਾਟ ਪਾਉਣੀ ਆ। ਫਿਰ ਉਹਦੇ ਨਾਲ ਜਿਹੜੀ ਆਹ ਚੀਜ਼ ਆ ਇੱਥੋਂ ਬਹੁਤ ਵਧੀਆ ਆਉਂਦੀ ਆ ਫੀਡਿੰਗ। ਉੱਤੋਂ ਬੱਚੇ ਦਾ ਇੱਥੋਂ ਮੋਢਾ ਖੁੱਲ੍ਹਾ ਰਹਿੰਦਾ ਉੱਪਰ ਤੋਂ। 1/2 ਇੰਚ ਦੀ ਤੁਸੀਂ ਕਾਟ ਪਾ ਦਿਓ ਬਸ। ਇੱਥੋਂ ਵੀ ਆਪਾਂ ਨੇ 1/2 ਇੰਚ ਦੀ ਕਾਟ ਹੀ ਪਾਉਣੀ ਆ ਗਲੇ ਦੇ ਉੱਪਰ ਨੂੰ। ਹਾਂ, ਆਪਾਂ ਨੇ ਗਲਾ ਕੱਟ ਦੇਣਾ ਇੱਥੋਂ ਗੋਲ। ਗਲਾ ਨਾ ਕੱਟੋ ਮੰਮੀ। ਕਿਸੇ ਦਾ ਗਲਾ ਨਹੀਂ। ਦੋਨੇ ਗਲੇ ਸੇਮ ਰੱਖਣੇ? ਅਗਲਾ ਫਰੋਕ ਦੇ ਸੇਮ ਹੀ ਚਾਹੀਦੇ ਨੇ, ਕਿਉਂਕਿ ਆਪਾਂ ਇਹਦੇ ਉੱਤੇ ਫਿਰ ਉਹ ਪੱਟੀ ਲਾ ਦਿੰਦੇ ਆ ਨਾ। ਹਾਂਜੀ, ਕਿੰਨੀ ਸੋਹਣੀ ਬਣ ਗਈ। ਤੁਸੀਂ ਇਹਦੀ ਪੂਰੀ ਪੱਟੀ ਵੀ ਲਗਾ ਸਕਦੇ ਹੋ ਤੇ ਤੁਸੀਂ ਛੋਟੀ ਪੱਟੀ ਵੀ ਲਗਾ ਸਕਦੇ ਹੋ। ਨਹੀਂ, ਬੈਕ ਤੇ ਇੱਕ ਹੁੱਕ ਲਗਾਉਣ ਲਈ ਵੀ ਬੱਚੇ ਦੇ ਗਲ 'ਚ ਆਸਾਨੀ ਨਾਲ ਪੈ ਜਾਂਦਾ। ਆਪਾਂ ਇਹ ਬਣਾਵਾਂਗੇ ਛੋਟੀ ਪੱਟੀ ਵਾਲੀ, ਬਸ ਇੱਕ ਹੁੱਕ ਵਾਲੀ। ਹੁਣ ਆਪਾਂ ਨੇ ਜਿੰਨੀ ਵੀ ਇਹਨੂੰ ਫਿਨਿਸ਼ਿੰਗ ਦੇਣੀ ਆ, ਮੋਢਿਆਂ 'ਤੇ, ਗਲੇ 'ਤੇ, ਬਾਡੀ 'ਤੇ, ਘੱਗਰੀ 'ਤੇ ਆਪਾਂ ਇਸ ਕਲਰ ਦੀ ਦੇਵਾਂਗੇ। ਇਹਦੇ ਨਾਲ ਮੈਚਿੰਗ ਹੈ ਇਹਦੀ। ਐਂ ਬਣੀ ਤੇ ਪਤਾ ਲੱਗਦਾ ਵੀ ਕੁਝ ਬਣਿਆ, ਨਹੀਂ ਤਾਂ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਵੀ ਕੀ ਹੋ ਗਿਆ ਕੀ ਨਹੀਂ। ਐਂ ਜਦ ਪਈ ਦੇਖਦੇ ਆ ਫੇਰ ਲੱਗਦਾ ਵੀ ਇਹ ਤਾਂ ਬਹੁਤ ਹੀ ਸੌਖੀ ਆ, ਤਾਂ ਕੋਈ ਕੰਮਾਂ ਚੋਂ ਕੰਮ ਵੀ ਕੁਝ ਵੀ ਨਹੀਂ ਹੈਗਾ। ਪਰ ਜੇ ਪਹਿਲਾਂ ਕੱਢਦੇ ਆ ਕਾਟ ਵਾਲੀ ਤੀਰਾ ਫਤੀਰਾ ਪਤਾ ਨਹੀਂ ਕੀ ਹੁੰਦਾ, ਉਹ ਬੜਾ ਲਜਾ ਇੱਥੋਂ ਬਣ ਜਾਣੀ ਐਵੇਂ। ਹੁਣ ਆਪਾਂ ਨੇ ਇਹਨਾਂ ਦੇ ਲਈ ਪੱਟੀਆਂ ਲੈਣੀਆਂ ਨੇ। 60 ਤਾਂ ਲੱਗੀ ਨੇ ਵੀ ਇਹਨਾਂ ਦੇ ਪੱਟੀਆਂ ਕਾਹਦੇ ਵਾਸਤੇ? ਇਹਨਾਂ ਦੇ ਵਧੀਆ ਡਿਜ਼ਾਈਨਿੰਗ ਲਈ। ਪਹਿਲਾਂ ਤੁਸੀਂ ਗਲਾ ਕੱਟਦਾ, ਹੁਣ ਤੁਸੀਂ ਪੱਟੀਆਂ ਲਾਉਣੀਆਂ। ਹੋਰ ਐਸੇ ਹੀ ਹੁੰਦਾ ਹੈ। ਇਹ ਸੀਗੀ ਆਪਣੀ 28 ਇੰਚ, ਆਪਾਂ ਇਹਦੇ ਜਿੰਨੀ ਲੈ ਲੈਣੀ ਆ ਬਸ। ਇਹ ਆਪਾਂ ਨੇ ਜਿਹੜੀ ਘੱਗਰੀ ਦੇ ਨੀਚੇ ਪੱਟੀ ਲਾਉਣੀ ਆ ਉਹ ਕੱਟਣੀ ਆਪਾਂ ਨੇ। ਇਹ 28 ਇੰਚ ਆ, ਮੈਂ ਡਬਲ ਕਰ ਲਈ ਕਿਉਂਕਿ ਦੋਨਾਂ ਪੱਲਾਂ ਦੀਆਂ ਆਪਾਂ ਇਕੱਠੀ ਕਟਿੰਗ ਕਰ ਦਾਂਗੇ।
ਆ ਲਓ ਜੀ, ਜਿਹੜੀ ਆਪਾਂ ਨੇ ਘੱਗਰੀ ਨੂੰ ਪੱਟੀ ਲੈਣੀ ਆ ਇਹ ਆਪਾਂ ਨੇ 28 ਇੰਚ ਉਹਦੇ ਜਿੰਨੀ ਪੂਰੀ ਲਈ ਆ ਤੇ ਇੱਧਰ ਨੂੰ ਲਈ ਆ ਆਪਾਂ ਨੇ 3 ਇੰਚ। ਇਹ 2 ਪੱਟੀਆਂ ਨੇ ਕਿਉਂਕਿ ਜਦੋਂ ਇੱਧਰ ਸਿਲਾਈ ਵੱਜ ਗਈ ਤਾਂ ਵਿੱਚ 2 ਇੰਚ ਹੀ ਰਹਿ ਜਾਂਦੀ ਆ। ਹੁਣ ਆਪਾਂ ਇਹਨੂੰ ਵਿੱਚੋਂ ਕਟਿੰਗ ਕਰ ਦਿੰਨੇ ਆ। ਆ ਲਓ ਜੀ, ਆਪਣੀਆਂ ਘੱਗਰੀ ਦੀਆਂ ਪੱਟੀਆਂ ਤਿਆਰ ਹੋ ਗਈਆਂ ਦੋਨੋਂ। ਇਹਨੂੰ ਫੋਲਡ ਕਰਕੇ ਰੱਖ ਦਿੰਨੇ ਆ। ਇਹਨੂੰ ਵੀ ਲਾਉਣਾ ਕੁਛ? ਇਹਨਾਂ ਨੂੰ ਇੱਥੇ ਮੋਢਿਆਂ ਤੇ ਗਲੇ ਤੇ ਸਾਰੇ ਕਿਤੇ ਲੱਗਣਾ। ਆਹ ਫਰਾਕ ਦਾ ਜੀ ਹੈਗਾ ਅਗਲਾ ਪਾਸਾ ਬਾਡੀ ਦਾ। ਇਹਦੀ ਆਪਾਂ ਨੇ ਇੱਥੇ ਪੱਟੀ ਲਾਉਣੀ ਹੈ ਜਿਹਦੇ ਉੱਤੇ ਬਟਨ ਲਗਾਉਣੇ ਨੇ। ਇਹ ਤਕਰੀਬਨ 9 ਇੰਚ ਆਪਾਂ ਨੇ ਇਹ 9 ਇੰਚ ਪੱਟੀ ਲੈ ਲੈਣੀ ਆ। ਜੀ ਕੱਟ ਕੇ ਲਾਉਣੀ ਹੈ ਕਿ ਵੈਸੇ ਹੀ ਲਾ ਦੇਣੀ ਹੈ ਉੱਪਰ ਹੀ? ਨਹੀਂ, ਇਹ ਉੱਪਰ ਹੀ ਲਾਵਾਂਗੇ ਕਿਉਂਕਿ ਜਿਹੜੀ ਕੱਟ ਕੇ ਲਾਉਨੇ ਆ ਉਹ ਤਾਂ ਫਿਰ ਨਾਲ ਦੀਆਂ ਤਕਰੀਬਨ ਲੱਗਦੀਆਂ ਨੇ। ਤੁਸੀਂ ਕਿਹਾ ਸੀ ਨਾ ਬਟਨ ਲਾਉਣੇ ਆ, ਮੈਨੂੰ ਲੱਗਿਆ ਕਿਤੇ ਕੱਟ ਕੇ ਲਾਉਣੇ ਹੋਣੇ ਆ। ਨਹੀਂ, ਉਹ ਕੱਟ ਕੇ ਵੀ ਲੱਗਦੇ ਨੇ। ਉਹ ਦੂਜੇ ਬਟਨ ਲੱਗਦੇ ਨੇ ਜਿਵੇਂ ਆਪਾਂ ਕਮੀਜ਼ਾਂ ਨੂੰ ਨਹੀਂ ਲਾਉਂਦੇ ਹੈਗੇ, ਉਹ ਲੱਗ ਜਾਂਦੇ ਨੇ। ਉਵੇਂ ਵੀ ਬਣ ਜਾਂਦੀ ਆ। ਇਹ ਵੈਸੇ ਹੀ ਆਪਾਂ ਨੇ ਬਸ ਉਹਦੇ ਲਈ ਸ਼ੋਅ ਲਈ ਇੱਥੇ ਲਗਾ ਦੇਣੀ ਆ ਪੱਟੀ ਆ। ਐਵੇਂ ਇਹਨੂੰ ਫੋਲਡ ਕਰਕੇ ਇੱਥੇ ਲਗਾ ਕੇ ਇਹਦੇ ਉੱਤੇ ਐਦਾਂ ਦੇ ਕਲਰ ਦੇ ਆਪਾਂ ਇੱਥੇ ਬਟਨ ਲਾ ਦਾਂਗੇ। ਕਿੰਨੀ ਚੌੜੀ ਰੱਖਣੀ ਆ ਅੰਮੀ ਜੀ? ਇਹ ਤੁਸੀਂ ਜਿੰਨੀ ਕੁ ਵਧੀਆ ਲੱਗਦੀ ਆ ਐਵੇਂ ਇੰਨੀ ਕਿ ਸੋਹਣੀ ਲੱਗਦੀ ਆ ਕਿ ਜੇ ਘੱਟ ਰੱਖਦੇ ਆ ਫਿਰ ਵੀ ਨਹੀਂ ਵਧੀਆ ਲੱਗਦੀ ਕਿਉਂਕਿ ਫਿਰ ਇੱਥੇ ਵੀ ਇਹਦੇ ਨਾਲ ਦੀ ਲੱਗਣੀ ਆ, ਸਾਈਡਾਂ ਦੀ ਵੀ ਇਹਦੇ ਨਾਲ ਦੀ ਲੱਗਣੀ ਆ। ਲਓ ਜੀ, ਇਹ ਹੋ ਗਿਆ। ਅੰਮੀ ਜੀ ਹੁਣ ਆ ਪਿਛਲੇ ਗਲੇ 'ਚ ਕੀ ਕਰਾਂਗੇ ਆਪਾਂ? ਜਿਹੜੀ ਕਾਟ ਪਾਈ ਹੈਗੀ ਇਹਦੇ ਤੇ ਕੀ ਲਾਉਂਗੇ? ਮਹਿਕ ਚਾਹੇ ਤਾਂ ਇਹਦੇ ਨਾਲ ਐਵੇਂ ਪੂਰੀ ਆਪਾਂ ਜਿਹੜੀ ਇਹਦੇ ਰੇਵ ਕੋਰਾਂ ਲਾਉਣੀਆਂ ਨੇ ਹਾਂਜੀ ਉਹ ਲਾ ਕੇ ਲੈ ਆਈਏ, ਚਾਹੇ ਆਪਾਂ ਜਿਵੇਂ ਆ ਇੱਕ ਪੱਟੀ ਲੈ ਕੇ ਹਾਂਜੀ ਇਹਨੂੰ ਵਿਚਾਲਿਓਂ ਕਟਿੰਗ ਕਰ ਦਿਓ, ਥੋੜੀ ਜਿਹੀ ਰੱਖ ਲਓ ਨੀਚੇ ਜੁੜੀ ਹੋਈ। ਇਹ ਆਪਾਂ ਇਹਨੂੰ ਇੱਥੇ ਰੱਖ ਕੇ ਐਵੇਂ ਲਾ ਕੇ ਇਹ ਐਵੇਂ ਸਾਰੀ ਅੰਦਰ ਨੂੰ ਫੋਲਡ ਹੋ ਜੂਗੀ ਸੀਣ ਵੱਜ ਕੇ। ਹਾਂ, ਇਹ ਬਾਹਰਲੀ ਸਾਈਡ ਕਿਉਂਕਿ ਸਾਰੀ ਅੰਦਰ ਮੋੜ ਦੇਣੀ ਹੈ ਨਾ। ਹਾਂਜੀ, ਤੇ ਇਹ ਹੋ ਗਈ। ਤੇ ਹੁਣ ਜਿਹੜੀਆਂ ਕੋਰਾਂ ਨੇ ਇਹਨਾਂ ਦੀਆਂ ਤੇ ਗਲੇ ਦੀਆਂ ਕੋਰਾਂ ਨੇ ਮੈਂ ਇਹ ਜ਼ਿਆਦਾਤਰ ਰੇਵ ਹੀ ਲਾਉਣੀ ਆ ਕਿਉਂਕਿ ਸਫਾਈ ਬਹੁਤ ਜ਼ਿਆਦਾ ਆਉਂਦੀ ਹੈ ਇਹਦੇ ਉੱਤੇ। ਜੀ ਜਦੋਂ ਰੇਵਲੀ ਲਾਉਣੀ ਆ ਉਹ ਖਿੱਚ ਨਹੀਂ ਜ਼ਿਆਦਾ ਪੈਂਦੀ ਹੈਗੀ, ਜ਼ਿਆਦਾ ਸਹੀ ਰਹਿੰਦਾ ਹੈ, ਬਹੁਤ ਵਧੀਆ ਰਹਿੰਦੀ ਆ। ਹਾਂ, ਬਲ ਨਹੀਂ ਪੈਂਦਾ। ਮੈਂ ਜਦੋਂ ਸਿੱਖਣ ਲੱਗੀ ਸੀ ਕੱਪੜੇ, ਮੈਨੂੰ ਪਤਾ ਨਹੀਂ ਸੀਗਾ ਵੀ ਲੀਰ ਲਾਉਣ ਦੀ ਕੀ ਵੈਲਿਊ ਹੁੰਦੀ ਆ। ਮੈਂ ਨਾ ਦੂਜੂ ਲਾਤੀ ਸੀਗੀ, ਉਹ ਬਾਅਦ ਚ ਉੱਧੜ ਬਲ ਬਹੁਤ ਪੈਂਦੇ ਨੇ ਉਹਦੇ ਚ। ਵੈਸੇ ਵੀ ਉਹ ਛੇਤੀ ਫਟ ਗਈ ਸੀਗੀ, ਤਰਪਾਈ ਉੱਧੜ ਗਈ ਸੀ। ਤੇ ਰੇਵ ਲੀਰ ਤੁਸੀਂ ਕੱਟਣੀ ਆ ਜਿਵੇਂ ਤੁਹਾਡੇ ਕੋਲ ਚੌਰਸ ਕੱਪੜਾ ਹੋਊਗਾ ਉਹਨੂੰ ਐਦਾਂ ਸੇਮ ਇੱਕੋ ਜਿਹੀ ਅਟੈਚ ਕਰ ਲੈਣਾ। ਆ ਦੇਖੋ ਜਿਵੇਂ ਆਪਾਂ ਨੇ ਕਰ ਲਿਆ, ਇੱਥੋਂ ਰੱਖ ਕੇ ਕੱਟ ਦੇਣੀਆਂ ਨੇ। ਆ ਬਣ ਗਈ। ਅਮੀ ਜੀ ਕਿੰਨੀ ਚੌੜੀ ਲੈਣੀ ਹੈਗੀ? ਇਹਦੀਆਂ ਆਪਾਂ ਨੇ 2 ਕਰ ਦੇਣੀਆਂ ਨੇ। ਮੈਂ ਜਿੰਨੀ ਜ਼ਿਆਦਾ ਬਰੀਕ ਹੁੰਦੀ ਆ ਓਨੀ ਸਫਾਈ ਜ਼ਿਆਦਾ ਆਉਂਦੀ ਆ। ਕੱਲ ਨੂੰ ਰਵੀ ਮੈਂ ਮਹਿਕ ਤੋਂ ਆਪਦਾ ਸੂਟ ਸਮਾਉਣਾ। ਦੇਖ ਲੈ, ਬੋਲਦੀ ਨਹੀਂ ਆ ਨਾ। ਨਹੀਂ ਚੁੱਪੇ ਹੋ ਗਈ। ਚੁੱਪ। ਰੁਕੋ, ਮੈਂ ਕੁਝ ਕਿਹਾ, ਮੈਂ ਪਤਾ ਨਹੀਂ ਕਿਹਾ, ਮੈਨੂੰ ਕੀ ਕਹਾਂ। ਹਾਂ, ਪਹਿਲਾਂ ਹਾਂਜੀ ਕਹਿਣ ਲੱਗੀ। ਮੈਂ ਕੱਲ ਨੂੰ ਮੰਮੀ ਨੂੰ ਫੋਨ ਕਰ ਦੇਣਾ ਵੀ ਮੇਰਾ ਸੂਟ ਨਹੀਂ ਜੀ ਸਿਉਂਦੀ। ਮੰਮੀ ਜੀ ਫਿਰ ਮੈਂ ਕਹਿਣ ਲੱਗੀ ਸੀ, ਉਹ ਵਾਲੀ ਗੱਲ ਦੱਸਣ ਲੱਗੀ ਸੀ। ਮੰਮੀ ਜੀ ਸੂਟ ਤਾਂ ਕਿਦਾਂ ਦਾ ਲਿਆ ਕੇ ਰੱਖਿਆ ਹੈਗਾ ਵੀ ਉਹੀ ਨਹੀਂ ਹੋਇਆ ਹੈ ਕਹਿਣਾ ਸੀ। ਦੇਖ ਲੈ, ਤੇਰੇ ਸੁੱਤੀ ਪਈ ਵੀ ਅੱਜ ਮੈਂ ਕਮੀਜ਼ ਸਿਉਂਦਾ। ਆ ਦੇਖੋ, ਇਧਰੋਂ ਟੇਢੀ ਕਟਿੰਗ ਹੋਈ ਆ ਇਹਦੀ, ਇਧਰੋਂ ਟੇਢੀ ਕਟਿੰਗ ਹੋਈ ਆ। ਇਹਨਾਂ ਨੂੰ ਇਹਦੇ ਉੱਤੇ ਰੱਖ ਕੇ ਐਵੇਂ ਜੋੜਨਾ, ਫਿਰ ਇਹ ਸਿੱਧੀ ਹੁੰਦੀ ਐ, ਐਵੇਂ ਹੋ ਜਾਂਦੀ ਆ। ਇਹ ਆ ਦੇਖੋ ਖਿੱਚ ਪੈਂਦੀ ਆ ਤਾਂ ਇਹ ਰੇਵ ਲੀਰ ਆ। ਸਿੱਧੀ ਲੀਰ ਨੂੰ ਐਵੇਂ ਕਦੀ ਖਿੱਚ ਨਹੀਂ ਪੈਂਦੀ। ਜਿਹਨੂੰ ਸਮਝ ਆਉਣਾ ਸੀ ਆ ਗਿਆ, ਜਿਹਨੂੰ ਮੇਰੇ ਵਰਗੇ ਨੂੰ ਨਹੀਂ ਸਮਝ ਆਇਆ ਉਹ ਜਿੰਨੀ ਵਾਰ ਮਰਜ਼ੀ ਦੇਖ ਲਿਓ, ਉਹਨੂੰ ਕੋਈ ਸਮਝ ਨਹੀਂ ਆਉਣਾ। ਨਹੀਂ, ਜਿਹੜੀਆਂ ਸਿਉਂਦੀਆਂ ਨੇ ਉਹਨਾਂ ਨੂੰ ਸਾਰਿਆਂ ਨੂੰ ਪੂਰੀ ਸਮਝ ਆ ਜਾਣੀ ਆ। ਹਾਂ, ਉਹਨਾਂ ਨੂੰ ਸਮਝ ਆ ਜਾਂਦੀ। ਹਾਂ, ਇਹ ਆਪਾਂ ਨੇ ਇਕੱਠੀਓ ਕੱਟ ਲਈ, ਜਿੰਨੀ ਆਪਣੀ ਲੱਗੂਗੀ ਲੱਗ ਜੂਗੀ। 3 ਲੀਰਾਂ ਕੱਟ ਲਈਆਂ ਆਪਾਂ ਨੇ, 3 ਜੋੜੀਆਂ ਕਿਉਂਕਿ ਗਲੇ ਤੇ ਵੀ ਲਗਾਉਣੀ ਆ ਤੇ ਬਾਹਾਂ ਤੇ ਵੀ ਲਗਾਉਣੀ ਆ। ਜਿਹੜੇ ਮੇਰੇ ਵੀਰ ਭੈਣਾਂ ਨੂੰ ਸਮਝ ਨਹੀਂ ਆ ਰਹੀ, ਕੋਈ ਗੱਲ ਨਹੀਂ, ਆਪਾਂ ਸਾਰੇ ਇਕੱਠੇ ਹੀ ਆ, ਟੈਨਸ਼ਨ ਨਹੀਂ ਲੈਣੀ ਹੈਗੀ। ਅੰਮੀ ਜੀ ਥੱਲੇ ਵੀ ਲੀਰ ਲਾਉਣੀ ਹੈਗੀ, ਨੀਚੇ ਵਾਲੀ ਸਾਈਡ। ਮੈਂ ਕਿ ਇੱਥੇ ਪੱਟੀ ਲਾ ਲੈਨੇ ਆ ਨਾ। ਹਾਂਜੀ, ਫਿਰ ਬਹੁਤ ਸੋਹਣੀ ਲੱਗੂਗੀ ਕਿਉਂਕਿ ਥੱਲੇ ਵੀ ਪੱਟੀ ਲੱਗਣੀ ਆ ਘੱਗਰੀ ਤੇ ਇਹਦੇ ਉੱਤੇ ਵੀ ਪੱਟੀ ਲਾ ਦਿੰਨੇ ਆ। ਹਾਂਜੀ, ਨਹੀਂ ਤਾਂ ਵਿਚਾਲੋ ਖਾਲੀ ਜਿਹਾ ਰਹਿ ਜਾਣਾ। ਇੱਥੇ ਲਾਉਨੇ ਆ ਆਪਾਂ 1 ਇੰਚ ਦੀ, ਹੈ ਨਾ। ਹਾਂਜੀ, ਬਹੁਤ ਆ। ਉਹਨੇ ਨਾ ਉਹਦਾ ਕਲਰ ਜਾ ਹੋ ਜਾਣਾ, 2 ਕਲਰ ਦੇ ਮਿਲ ਕੇ ਵਾਲਾ ਸੋਹਣਾ ਲੱਗੂਗਾ। ਹਾਂਜੀ, ਆ ਜਿਹੜੀ ਆਪਣੀ ਬਾਡੀ ਆ ਆਪਾਂ ਨੇ ਇਹਦੇ ਉੱਪਰ ਵੀ 1 ਇੰਚ ਦੀ ਇੱਥੇ ਪੱਟੀ ਲਗਾਉਣੀ ਆ ਕਿਉਂਕਿ ਫਿਰ ਨੀਚੇ ਪੱਟੀ ਲੱਗੀ ਹੋਈ ਆ, ਇਹ ਲੱਗ ਜੂਗੀ, ਇਹਦੇ ਨਾਲ ਵੀ ਸਜਾਵਟ ਬਣ ਜੂਗੀ ਕਿਉਂਕਿ ਉੱਪਰੋਂ ਵੀ ਆਪਾਂ ਨੇ ਪੱਟੀ ਲਾਉਣੀ ਆ ਇੱਥੇ ਗ੍ਰੀਨ, ਤੇ ਫਿਰ ਜ਼ਿਆਦਾ ਵਧੀਆ ਲੱਗੂਗਾ। ਜੇ ਲੈਸ ਲਾਉਣੀ ਹੋਵੇ ਤਾਂ ਉਹ ਵੀ ਲਾ ਸਕਦੇ ਆ ਜੀ। ਹਾਂ, ਲੈਸਾਂ ਲਾ ਲਓ, ਫਰਿੱਲ ਲਾ ਲਓ, ਇੱਥੇ ਫਰਿੱਲ ਵੀ ਲੱਗ ਜਾਂਦੀ ਆ ਬਹੁਤ ਸੋਹਣੀ। ਹਾਂਜੀ, ਇਹ ਆਪਾਂ ਨੇ ਲੈਣੀ ਆ 2 ਇੰਚ ਦੀ ਕਿਉਂਕਿ ਇੱਥੇ ਆਪਾਂ ਨੂੰ ਛੋਟੀ ਹੋ ਚਾਹੀਦੀ ਆ। ਦੋਨਾਂ ਪੱਲਿਆਂ ਦੀ ਹੋ ਗਈ ਨਾ, ਇਹਨੂੰ ਵਿੱਚੋਂ ਕੱਟ ਦਈਏ। ਲਓ ਜੀ, ਫਰਾਕ ਦੀ ਕਟਿੰਗ ਹੋ ਗਈ ਪੂਰੀ। ਹੁਣ ਆਪਾਂ ਇਹਦੀ ਕਰਦੇ ਆ ਸਿਲਾਈ। ਲਓ ਜੀ, ਹੁਣ ਆਪਾਂ ਕਟਿੰਗ ਕਰ ਲਈ ਫਰਾਕ ਦੀ। ਹੁਣ ਆਪਾਂ ਫਰਾਕ ਦੀ ਤਿਆਰੀ ਕਰਦੇ ਆ, ਸੀਣ ਲੱਗੇ ਆ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਨੇ ਬਾਡੀ ਦਾ ਮੂਹਰਲਾ ਪੱਲਾ ਲੈ ਲਿਆ। ਇਹਦੀ ਆ ਜਿਹੜੀ ਪੱਟੀ ਕੱਟੀ ਸੀ ਆਪਾਂ ਨੇ, ਇਹ ਫੋਲਡ ਕਰਕੇ ਬਿਲਕੁਲ ਇਹਦੇ ਵਿਚਕਾਰ ਰੱਖ ਲਈ। ਇਹਦੀ ਥੋੜੀ ਜਿਹੀ ਸੈਟਿੰਗ ਲਈ ਸੂਈਆਂ ਲਗਾ ਲਓ, ਪਿੰਨ ਲਗਾ ਲਓ, ਕੁਝ ਵੀ ਲਗਾ ਲਓ। ਸੂਈਆਂ ਲਾ ਦਿੰਨੇ ਆ ਹੁਣ ਇਹਦੀਆਂ। ਨਾਲ ਹੀ ਆਪਾਂ ਨੇ ਜਿਹੜੀ ਇੱਥੇ ਪੱਟੀ ਲਾਉਣੀ ਆ ਕਟਿੰਗ ਕਰਕੇ ਰੱਖੀ ਹੋਈ ਸੀ, ਇਹਨੂੰ ਇੱਥੋਂ ਫੋਲਡ ਕਰ ਲੈਣਾ, ਬਸ ਇਹਦੇ ਬਰਾਬਰ ਰੱਖ ਕੇ ਲਗਾ ਦੇਣਾ ਕਿਉਂਕਿ ਜਦੋਂ ਫਿਰ ਆਪਾਂ ਨੇ ਉਧਰੋਂ ਇਹਨਾਂ ਨੂੰ ਜੋੜਨਾ ਤਾਂ ਕਿ ਵੀ ਉਹਦੇ ਵਿੱਚ ਹੀ ਇਹਦੀ ਸਿਲਾਈ ਹੋ ਸਕੇ। ਵਿੱਚ ਵਾਲ ਪਾ ਕੇ ਬਾਅਦ ਚ ਨਹੀਂ ਲਾਉਣੀ ਸੀ? ਨਹੀਂ, ਪਹਿਲਾਂ ਹੀ ਬਲਾਂ ਦੇ ਉੱਪਰ ਨਹੀਂ ਨਾ ਲਾਉਣੀ, ਆਪਾਂ ਨੇ ਇੱਧਰ ਲਾਉਣੀ ਆ। ਹਾਂ,
ਹਾਂਜੀ ਇਦਾਂ ਹੀ ਆ, ਜਿਹੜੀ ਪੱਟੀ ਕੱਟੀ ਹੋਈ ਆਪਾਂ ਨੇ ਮੂਹਰੇ ਲਗਾਈ ਹੈ ਇਹੀ ਆਪਾਂ ਨੇ ਪਿਛਲੀ ਸਾਈਡ ਤੇ ਲਗਾ ਦੇਣੀ ਆ। ਲਓ ਜੀ, ਜਿਹੜਾ ਆਪਾਂ ਬੈਕ ਵਾਲੇ ਗਲੇ ਦੀ ਕਟਿੰਗ ਕੀਤੀ ਸੀਗੀ ਪਿੱਛੇ ਹੁੱਕ ਲਗਾਉਣ ਲਈ, ਹੁਣ ਆਪਾਂ ਇਹਨੂੰ ਇੱਥੋਂ ਸਿਲਾਈ ਕਰ ਦਿੰਦੇ ਆ। ਜਿਹੜੀ ਆਪਾਂ ਬੈਕ ਪਿੱਛੇ ਹੁੱਕ ਲਗਾਉਣੀ ਆ ਜਾਂ ਬਟਨ ਕੁਝ ਵੀ ਲਗਾਉਣਾ ਤੁਸੀਂ, ਉਹਦੇ ਉੱਤੇ ਜਿਹੜੀ ਪੱਟੀ ਲਗਾਈ ਸੀ ਉਹਨੂੰ ਆਪਾਂ ਫੋਲਡ ਕਰਕੇ ਸੀਨ ਲਾਤੀ। ਹੁਣ ਇਹ ਉਲਟ ਮੈਂ ਇਸ ਕਰਕੇ ਲਗਾਈ ਆ ਕਿਉਂਕਿ ਮੈਂ ਉੱਤੇ ਪੱਟੀਆਂ ਵਾਲੀ ਰੀਲ ਚੜਾਈ ਹੋਈ ਆ, ਨੀਚੇ ਇਹਦੇ ਨਾਲ ਦੀ ਰੀਲ ਆ, ਇਸ ਕਰਕੇ ਮੈਂ ਇਹਨੂੰ ਬੈਕ ਤੋਂ ਕਰਕੇ ਮਾਰਤਾ ਕਿਉਂਕਿ ਉਸ ਪਾਸੇ ਇਹਦੇ ਕਲਰ ਵਾਲੀ ਰੀਲ ਚਲੇ ਜਾਊਗੀ। ਹੁਣ ਜੀ ਆਪਾਂ ਨੇ ਜਿਹੜੀ ਫਰਾਕ ਦੀ ਬਾਡੀ ਆ ਉਹਦੇ ਉੱਪਰ ਵਾਲੀਆਂ ਸਿਉਣਾ ਜੋੜ ਦੇਣੀਆਂ ਨੇ। ਹਾਂਜੀ ਲਓ ਜੀ, ਇਹ ਬਿਲਕੁਲ ਜੁੜ ਗਈ ਦੋਨਾਂ ਪਾਸਿਆਂ ਤੋਂ। ਆ ਬੈਕ ਵਾਲੀ ਸਾਈਡ ਆ ਆਪਣੀ ਇੱਥੇ ਹੁੱਕ ਲਗਾਉਣ ਲਈ, ਤੇ ਆ ਮੂਹਰੇ ਵਾਲੀ ਸਾਈਡ ਆ ਜਿੱਥੇ ਆਪਾਂ ਨੇ ਬਟਨ ਵਗੈਰਾ ਲਗਾਉਣੇ ਨੇ। ਹਾਂਜੀ, ਇਹ ਫਰੋਕ ਦੇ ਹਿਸਾਬ ਨਾਲ ਥੋੜਾ ਮੋਢਾ ਛੋਟਾ ਲੱਗ ਰਿਹਾ, ਅੱਧਾ ਇੰਚ ਮੋਢਾ ਆਪਾਂ ਹੋਰ ਕੱਟ ਦਿੰਨੇ ਆ। ਲਓ ਜੀ, ਕਿਉਂਕਿ ਮੋਢੇ ਦੀ ਕਟਿੰਗ ਕੀਤੀ ਆ, ਥੋੜਾ ਜਿਹਾ ਗਲਾ ਵੀ ਵਧਾ ਦਿੰਨੇ ਆਪਾਂ। ਜਿਹੜੀਆਂ ਆਪਾਂ ਇਹ ਪੱਟਿਆਂ ਦੀ ਕਟਿੰਗ ਕਰਕੇ ਰੱਖੀ ਸੀ ਰੇਵ ਦੀ, ਇਹਨਾਂ ਨੂੰ ਸਿੱਧੇ ਪਾਸੇ ਤੋਂ ਨਹੀਂ ਲਗਾਉਣਾ ਹੈਗਾ, ਇਹਨਾਂ ਨੂੰ ਪੁੱਠੇ ਪਾਸੇ ਤੋਂ ਲਗਾਉਣਾ। ਹਾਂਜੀ, ਦੂਜੀ ਸਾਈਡ ਤੇ ਵੀ ਆਪਾਂ ਨੇ ਇਦਾਂ ਹੀ ਲਗਾ ਦੇਣੀ ਆ। ਮੰਮੀ ਜੀ ਮੈਂ ਇੱਕ ਗੱਲ ਪੁੱਛਣੀ ਸੀ। ਹਾਂ ਮੰਮੀ ਜੀ, ਇਹ ਜਿਹੜਾ ਮੋਢਾ ਗਾ ਅਗਲਾ ਤੇ ਪਿਛਲਾ, ਇਹ ਫਰਕ ਨਾਲ ਨਹੀਂ ਕੱਟਣਾ ਹੁੰਦਾ? ਮੂਹਰਲਾ ਮੋਢਾ ਆਪਾਂ ਵੱਡਾ ਕੱਟਦੇ ਹੁੰਦੇ ਆ ਕੱਪੜਿਆਂ ਦਾ। ਇਹ ਜਿਹੜਾ ਫਰੋਕ ਦਾ ਮੋਢਾ ਕੱਟੀ ਦਾ ਨਾ, ਇਹ ਜਿੰਨਾ ਆਪਾਂ ਮੂਹਰਲਾ ਨਹੀਂ ਕੱਟਦੇ ਹੈਗੇ ਓਨੀ ਉਹ ਡੰਗਾਈ ਪਾ ਕੇ ਦੋਨੇ ਇੱਕੋ ਜਿਹੇ ਕੱਟਣੇ ਨੇ। ਵੱਡਿਆਂ ਦਾ ਵੀ ਛੋਟਿਆਂ ਦਾ ਵੀ ਜੀ? ਬੱਚਿਆਂ ਦਾ ਵੀ ਤੇ ਵੱਡਿਆਂ ਦਾ ਵੀ? ਨਹੀਂ, ਵੱਡਿਆਂ ਦੇ ਪਾਉਣੀ ਪਊਗੀ ਅੱਛਾ ਜੀ। ਕਿਉਂਕਿ ਛੋਟਿਆਂ ਦੇ ਬਾਹ ਨਹੀਂ ਲੱਗਦੀ, ਸਲੀਵਲੈਸ ਬਣਦੀਆਂ ਨੇ ਇਦਾਂ। ਹਾਂਜੀ ਹਾਂਜੀ, ਹੁਣ ਆਪਾਂ ਨੇ ਗਲਾ ਜੋੜਨਾ। ਜਿਹੜੀ ਆਪਾਂ ਨੇ ਬੈਕ ਤੇ ਪੱਟੀ ਲਗਾਈ ਹੋਈ ਹੈ ਇਹਨੂੰ ਤੁਸੀਂ ਪਹਿਲਾਂ ਹੀ ਫੋਲਡ ਕਰ ਲਓ, ਬਾਅਦ 'ਚ ਚਾਹੇ ਤੁਸੀਂ ਇਹਦੇ ਉੱਤੇ ਤਰਪਾਈ ਕਰ ਦਿਓ, ਚਾਹੇ ਸਿਉਣ ਮਾਰ ਦਿਓ। ਜਦੋਂ ਆਪਾਂ ਨੇ ਆਹ ਪੱਟੀ ਲਗਾਉਣੀ ਹੈ ਇੱਥੋਂ, ਇਹਨੂੰ ਵੀ ਥੋੜ੍ਹੀ ਜਿਹੀ ਅੱਗੇ ਤੋਂ ਫੋਲਡ ਕਰ ਲਓ, ਇੱਦਾਂ ਲਗਾਉਣੀ। ਇਹ ਵੀ ਆਪਾਂ ਨੇ ਪੁੱਠੇ ਪਾਸੇ ਤੋਂ ਹੀ ਆ ਕਿਉਂਕਿ ਫਿਰ ਜਦੋਂ ਆਪਾਂ ਸਿਉਣਾ ਮਾਰਦੇ ਆ, ਜਦੋਂ ਤਰਪਾਈ ਕਰਨੀ ਆ ਫਿਰ ਤਾਂ ਆਪਾਂ ਅੰਦਰ ਨੂੰ ਲਗਾਵਾਂਗੇ। ਜਦੋਂ ਸਿਉਣਾ ਮਾਰਦੇ ਆ ਤਾਂ ਇਹਨੂੰ ਹਮੇਸ਼ਾ ਪੁੱਠੇ ਪਾਸੇ ਲਗਾਓ, ਸਫਾਈ ਆ ਜਾਂਦੀ ਆ ਸਿਉਣ ਮਾਰਨ ਲੱਗੇ। ਲਓ ਜੀ, ਫਰੋਕ ਦੀ ਬਾਡੀ ਆਪਣੀ ਤਿਆਰ ਹੋ ਗਈ ਦੋਨਾਂ ਸਾਈਡਾਂ ਤੋਂ। ਤੇ ਹੁਣ ਆਪਾਂ ਨੇ ਜਿਹੜੀ ਨੀਚੇ ਘੱਗਰੀ ਲਾਉਣੀ ਆ ਉਹਦੇ ਲਈ ਇਹ ਵੀ ਆਪਾਂ ਨੇ ਜਿਹੜੀ ਪੱਟੀ ਲਗਾਉਣੀ ਆ ਪੁੱਠੇ ਪਾਸੇ ਤੋਂ ਹੀ ਲਗਾਉਣੀ ਆ। ਦੋਨਾਂ ਪੱਲਿਆਂ ਨੂੰ ਐਵੇਂ ਪੁੱਠੇ ਪਾਸੇ ਤੋਂ ਲਗਾ ਲੈਣੀ ਆ ਆਪਾਂ ਨੇ। ਹਾਂਜੀ, ਜਿਹੜੀ ਆਪਾਂ ਨੇ ਪੱਟੀ ਲਗਾਈ ਸੀ ਇਹਨੂੰ ਹੁਣ ਇੱਧਰ ਨੂੰ ਸਿੱਧੇ ਪਾਸੇ ਨੂੰ ਮੋੜ ਕੇ ਇੱਥੋਂ ਫੋਲਡ ਕਰ ਦੇਣਾ। ਜਿੰਨੀ ਚੌੜੀ ਤੁਸੀਂ ਲਗਾਉਣਾ ਚਾਹੁੰਦੇ ਹੋ, ਬਰੀਕ ਜ਼ਿਆਦਾ ਚੌੜੀ, ਓਨੀ ਉਹ ਲਗਾ ਲਓ। ਲਓ ਜੀ, ਆਪਣੇ ਦੋਨੋਂ ਪਾਰਟ ਤਿਆਰ ਹੋ ਗਏ, ਘੱਗਰੀ ਵੀ ਤੇ ਉੱਪਰ ਵਾਲੀ ਬਾਡੀ ਵੀ। ਕਈ ਵਾਰੀ ਵਾਲ ਘੱਟ ਵੱਧ ਰਹਿ ਜਾਂਦੇ ਨੇ, ਤੁਸੀਂ ਇਹਨੂੰ ਐਨ ਵਿਚਕਾਰੇ ਨਿਸ਼ਾਨੀ ਲਾ ਲਓ, ਇੱਥੇ ਕੱਟ ਲਗਾ ਲਓ ਥੋੜਾ ਜਿਹਾ। ਆਹ ਦੇਖੋ, ਆਹ ਆਪਣਾ ਵਿਚਕਾਰ ਆ ਇੱਥੋਂ, ਇਹਨੂੰ ਖੋਲ ਲੋਗੇ ਤੇ ਕਈ ਵਾਰ ਦੋਨਾਂ ਦੇ ਸਿਉਣ ਵੱਜ ਜਾਂਦੀ ਆ। ਬਸ ਇੱਥੋਂ ਰੱਖ ਕੇ ਇਹਨਾਂ ਦੇ ਵਲ ਪਾ ਦੇਣੇ ਨੇ। ਆਹ ਇਹਦਾ ਵਿਚਕਾਰ ਆ ਬਿਲਕੁਲ। ਇੱਕ ਸਾਈਡ ਆਪਾਂ ਨੇ ਮੂਹਰਲੇ ਪਾਰਟ ਤੇ ਲਾਉਣਾ, ਇੱਕ ਬੈਕ ਸਾਈਡ ਤੇ ਲਾਉਣੀ ਹੈ। ਮੰਮੀ ਜੀ, ਜਿਹੜੀ ਮੈਂ ਫਰਾਕ ਸਿਉਂਦੇ ਹੋਏ ਦੇਖਿਆ ਸੀ ਨਾ ਜੀ, ਉਹਨਾਂ ਨੇ ਪਹਿਲਾਂ ਸਾਈਡਾਂ ਵਾਲੀ ਸਿਉਣ ਮਾਰ ਕੇ ਫੇਰ ਇਹਨੂੰ ਜੋੜਿਆ ਸੀਗਾ। ਕੀ ਕਹਿੰਦੇ ਹੁੰਦੇ ਆ, ਘੇਰਾ ਜਿਹੜਾ? ਨਹੀਂ, ਸਾਈਡਾਂ ਵਾਲੀ ਬਾਅਦ ਚ ਮਾਰਨੀ ਚਾਹੀਦੀ ਹੈ। ਮੈਂ ਹਾਂਜੀ, ਵੈਸੇ ਉਹ ਔਖਾ ਹੁੰਦਾ, ਉਹ ਔਖੀ ਹੁੰਦੀ ਆ। ਆਹ ਬਾਲੀ ਸੌਖੀ ਆ, ਐਵੇਂ ਇਹ ਅਣਜਾਣ ਤੋਂ ਅਣਜਾਣ ਵੀ ਦੇਖ ਕੇ ਸਿਉਂ ਸਕਦਾ। ਹਾਂਜੀ, ਫਰਾਕ ਨੂੰ ਥੋੜਾ ਜਿਹਾ ਜ਼ਿਆਦਾ ਹੋਰ ਸੋਹਣਾ ਬਣਾਉਣ ਲਈ ਆਪਾਂ ਨੇ ਇਹਦੇ ਮੂਹਰੇ ਇੱਕ ਫਲਾਵਰ ਜਿਹਾ ਬਣਾ ਕੇ ਲਾ ਦੇਣਾ। ਚੌਰਸ ਕੱਪੜੇ ਨੂੰ ਆਪਾਂ ਨੇ ਸਿਲਾਈ ਕਰ ਲੈਣਾ ਚਾਰੇ ਪਾਸਿਓਂ, ਫਿਰ ਨਿੱਕਾ ਜਿਹਾ ਹੋਲ ਕਰਕੇ ਇਹਨੂੰ ਸਿੱਧਾ ਕਰਨਾ। ਜਿੱਦਾਂ ਮਸ਼ੀਨ ਦੀ ਆ ਤੁਹਾਡੇ ਕੋਲ ਪੇਚਕਸ ਆ, ਕੁਛ ਵੀ ਆ, ਤੁਸੀਂ ਉਹਦੇ ਨਾਲ ਚੰਗੀ ਤਰ੍ਹਾਂ ਹੋਲ ਦੇ ਵਿੱਚ ਪਾ ਕੇ ਸਿੱਧਾ ਕਰ ਲਓ ਤੇ ਉਹਦੇ ਕੋਨੇ ਬਿਲਕੁਲ ਇੱਦਾਂ ਕੱਢ ਲਓ। ਚੌਰਸ ਥੈਲੀ ਜੀ ਬਣ ਗਈ ਆਪਣੀ। ਹੁਣ ਆਪਾਂ ਨੇ ਇਹਦਾ ਫਲਾਵਰ ਬਣਾਉਣਾ। ਤੁਸੀਂ ਇਹਨੂੰ ਬਿਲਕੁਲ ਵਿਚਕਾਰੋਂ ਲੈ ਕੇ ਬਖੀਆ ਵੱਡਾ ਕਰਕੇ ਮਸ਼ੀਨ ਦਾ, ਜਿੱਦਾਂ ਆਪਾਂ ਬਲ ਪਾਉਂਦੇ ਹੁੰਦੇ ਆ ਫਰੋਕ ਦੇ ਵਿੱਚ, ਉੱਦਾਂ ਇੱਥੇ ਇੱਕ ਸੀਨ ਲਾ ਲੈਣੀ ਆ। ਲਓ ਜੀ, ਆਪਾਂ ਨੇ ਇਹਦੇ ਵਿਚਕਾਰ ਵੱਡਾ ਬਖੀਆ ਕਰਕੇ ਸਿਉਣ ਮਾਰ ਲਈ। ਦੇਖੋ ਇੱਦਾਂ ਆਪਾਂ ਨੇ ਧਾਗਾ ਰੱਖਿਆ ਸੀ, ਇਹਦੀ ਸਾਈਡ ਤੇ ਇੱਧਰਲੇ ਪਾਸੇ ਵੀ ਆ, ਇਹਨੂੰ ਇੱਦਾਂ ਖਿੱਚ ਕੇ ਬਲ ਪਾ ਲੈਣਾ ਆਪਾਂ ਨੇ। ਲਓ ਜੀ, ਆਪਣੇ ਆ ਇਹ ਬੋਈ ਕਹਿੰਦੇ ਨੇ ਵੈਸੇ ਤਾਂ ਜੇ ਲੱਗੀ ਹੋਵੇ ਇਹ, ਤੇ ਆ ਇਹਦੇ ਉੱਤੇ ਆਪਾਂ ਨੇ ਇੱਦਾਂ ਬਟਨ ਲਗਾ ਦੇਣਾ। ਵੈਸੇ ਤਾਂ ਵੀ ਜਿੱਦਾਂ ਬਟਨ ਆ ਨਾ, ਜੇ ਤੁਸੀਂ ਇਹ ਪੱਟੀ ਦੇ ਨਾਲ ਦਾ ਹੀ ਲਗਾਉਣਾ, ਇਹਨੂੰ ਇਹਦੇ ਵਿੱਚ ਦੇ ਲਓ ਇੱਦਾਂ, ਇਹਨੂੰ ਸੂਈ ਨਾਲ ਮੜ ਦੋ, ਫਿਰ ਇਹਦੇ ਉੱਤੇ ਲਗਾ ਦੋ। ਕਿ ਰੰਗ ਦਾ ਕੱਪੜਾ ਹੋ ਜਾਂਦਾ ਨਾ, ਹਨਾ? ਹਾਂ, ਮੈਚਿੰਗ ਹੋ ਜਾਂਦੀ ਹੈ। ਮੈਚਿੰਗ ਹੋ ਜਾਂਦੀ ਆ। ਇਹੀ ਲਾ ਦਾਂਗੇ ਆਪਾਂ ਫਿਰ, ਹਨਾ? ਇਹ ਬਟਨ ਆਪਾਂ ਨੇ ਇਹਦੇ ਵਿੱਚ ਰੈਪ ਕਰ ਲਿਆ ਕਿਉਂਕਿ ਉੱਤੋਂ ਬਿਲਕੁਲ ਪਲੇਨ ਆ। ਜੇ ਤੁਹਾਡੇ ਕੋਲ ਦੂਜਾ ਵੀ ਬਟਨ ਆ, ਜਿੱਦਾਂ ਪਹਿਲਾਂ ਪੈਂਟਾਂ ਤੇ ਨੀਕਰਾਂ ਨੂੰ ਲਗਾਉਂਦੇ ਹੁੰਦੇ ਸੀ, ਉਹਦੇ ਉੱਤੇ ਇੱਥੇ ਥੋੜੀ ਜਿਹੀ ਕਾਟਨ ਰੱਖ ਲਓ, ਤਾਂ ਫਿਰ ਉਹਨੂੰ ਕੱਪੜੇ ਦੇ ਵਿੱਚ ਲਪੇਟੋ। ਬਸ ਸੂਈ ਲੈ ਕੇ ਆਪਾਂ ਨੇ ਇਹਨੂੰ ਨੱਥੀ ਕਰ ਦੇਣਾ ਚਾਰੇ ਪਾਸੇ ਤੋਂ।
ਇਹ ਅਸੀਂ ਹੋਮਮੇਡ ਬਣਾਉਂਦੇ ਆ। ਵੈਸੇ ਤਾਂ ਮਸ਼ੀਨ ਮਿੰਟਾਂ ਸਕਿੰਟਾਂ ਦੇ ਵਿੱਚ ਮੜ ਦਿੰਦੀ ਆ। ਇੱਥੋਂ ਜਿਹੜਾ ਫਾਲਤੂ ਕੱਪੜਾ ਇਹਦੀ ਕਟਿੰਗ ਕਰ ਦੇਣੀ ਆ ਜੀ। ਬਟਨ ਆਪਣਾ ਤਿਆਰ ਆ। ਹੁਣ ਆਪਾਂ ਨੇ ਇਹਨੂੰ ਇਹਦੇ ਉੱਪਰ ਰੱਖ ਕੇ ਇਹਦੇ ਨਾਲ ਅਟੈਚ ਕਰ ਦੇਣਾ। ਅਸੀਂ ਇਹਨੂੰ ਇਹਦੇ ਬਿਲਕੁਲ ਵਿਚਕਾਰ ਲਗਾ ਦੇਣਾ। ਲਓ ਜੀ, ਫਰੋਕ ਆਪਣੀ ਤਿਆਰ ਆ। ਆਪਾਂ ਹੋ ਗਏ ਥੋੜੇ ਜਿਹੇ ਲੇਟ, ਇਸ ਕਰਕੇ ਇਹਦੀ ਪਿੱਛੇ ਵਾਲੀ ਹੁੱਕ ਲਗਾਉਣ ਤੋਂ ਰਹਿੰਦੀ ਆ ਅਜੇ। ਇੱਥੇ ਆਪਾਂ ਨੇ ਹੁੱਕ ਲਗਾ ਦੇਣੀ ਆ। ਤੁਸੀਂ ਦੱਸਿਓ ਜੇਕਰ ਤੁਹਾਨੂੰ ਇਹ ਫਰੋਕ ਪਸੰਦ ਆਈ ਤਾਂ ਆਪਾਂ ਹੋਰ ਵੀ ਕਈ ਡਿਜ਼ਾਈਨਾਂ ਦੀਆਂ ਤੁਹਾਡੇ ਲਈ ਲੈ ਕੇ ਆਵਾਂਗੇ। ਕੱਪੜਾ ਮੇਰੇ ਕੋਲ ਹੋਰ ਵੀ ਪਿਆ, ਅਲੱਗ-ਅਲੱਗ ਪ੍ਰਕਾਰ ਦੇ ਪਏ ਨੇ। ਜੇ ਤੁਹਾਨੂੰ ਮੇਰੀ ਫਰੋਕ ਪਸੰਦ ਆਈ ਤਾਂ ਜ਼ਰੂਰ ਤੁਸੀਂ ਲਾਈਕ ਕਰਨੀ, ਮੈਨੂੰ ਦੱਸਣਾ। ਫਿਰ ਮੈਂ ਤੁਹਾਡੇ ਲਈ ਹੋਰ ਫਰੋਕ ਵੀ ਬਣਾਉਂਗੀ, ਤੁਹਾਨੂੰ ਸਲਵਾਰ ਸੂਟ ਬਣਾ ਕੇ ਵੀ ਦਿਖਾਵਾਂਗੇ ਅਸੀਂ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਸੀਂ ਤੁਹਾਨੂੰ ਹੁਣ ਅਗਲੀ ਵੀਡੀਓ ਵਿੱਚ ਫਿਰ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।